मैं संजीत सिंह, स्वागत है थोड़ा सारा का एक नवी वीडियो के। सो अज पहुँचा हुआ मैं जी, देख सकते हैं अलकोमा यूनिवर्सिटी, तो यह है जी अपना ब्रैम्पटन कैंपस। तो रुक जा ब्रैम्पटन कैंपस ठीक एक साल बाद यूनिवर्सिटी आए हैं, दोबारा एक डेढ़ साल बाद कह सकते हैं। तो आप वैसे इतने जाना हाले फिलहाल, तो मैं शुरू कर रहा जी सिक्स्थ फ्लोर तो खोलते भाई। सो आज थानू पहले सिक्स फ्लोर दिखाइए। सो ये है जी साडी यूनिवर्सिटी की टॉप मोस्ट फ्लोर, मतलब ये एक बिल्डिंग आ पूरी, है ना। सो जो स्टार्टिंग हुई थी इस यूनिवर्सिटी सिर्फ आही बिल्डिंग सी, और ये भी दो तीन फ्लोर से। तो हूँ फिलहाल इन्होंने को जिदा इन्होंने फ्लोरस भी एक्सपेंड कर ले उधर परे, मैं थोड़ा थले जाके दिखाऊंगा। उत्तर स्टारबक्स है, उपर जी बिल्डिंग वो भी इन्हों की है, वो पहलों भी सी हूँ वो भी एक्सपेंड होगी। तो एक इधरले पासे बैंक सी जिधर वाई एम सी है, मैं थोड़ा दिखा दिना वो वाई एम सी है, उत्थे सारा स्पोर्ट्स कंपलैक्स आदा भी एक्सैस अपन दिता हुआ है अपने स्टूडेंट गार्ड के थ्रू। आप उ जाके स्विमिंग बास्केटबॉल ये सब चीज़ा कर सकते हैं। तो चलो पहले मैं फॉर्मेट वाइज स्टार्ट कर दिना, तो चलो मेरा ध्यान उधर चला गया। सब तो पहले कैंपस की गल करिए, इतने मैं मैप भी दिखाया थोड़ा, जोड़ा वो भी है ना मैप के अकॉर्डिंग भी आ बिल्डिंग है। पहले छोटा सगा बट हूँ आप छोटा कैंपस नहीं कह सकते, क्योंकि काफ़ी देखा मैं होर कॉलेज़ के हिसाब ना ये एक्सपेंड हो चुका है। पर जे अगेन फीस की गल की जाए तो फीस तो थोड़ा ले जाएगी 10,000 पर सेमेस्टर, 11,000 10,500 इन्ने दे नेड़े अबाउट, है ना। सो अज मौसम देख लो, पहले बदल होया पे पिछे तो मीह वाला मौसम होया पे आया। तो मैं बैठा हाँ जी इस वेल्ले सिक्स फ्लोर पर, इतने आए नू जिदा कह लो भी तुम स्टूडेंट लाउंज आ सिक्स फ्लोर का, जिदा स्टूडेंट लाउंज इतने आप बैठ सकते हैं, है ना, फ्री टाइम पर। तो इधर एक क्लासरूम आ, तो एक क्लासरूम इधर आ, ठीक है। इधरले पास दो क्लासरूम हो गए, इधर वॉशरूम आ। जो बहरला व्यू मैं थोड़ा दस देव तो आ रोज थिएटर आधर, जोड़ा वह उतो शायद बस आँदी देख रहे हैं, वह रूट हैगा जी 502 वाला, वो इधरों सीधा शेरिडन वालू जाता है, तो इधर हर ओंटेरियो पै जाता है ना, और गो ट्रेन उतों निकलती पी है, देख लो कि व्यू बहुत हेमा इतों। तो जिहड़ा अपना घर पैंदा आ, अपना घर इतों इधर पैंदा आ, मतलब इधर जाइदी आ 501 नंबर बस, तो 501 तो बाद फिर उधर 15 नंबर बस, जे मैं वैसे आइडिया दे देव। तो तुम व्यू देख लो एक बार, सो क्लासरूम साइज भी दिखा देने। यूनिवर्सिटी इस वेल पूरी खाली है, क्योंकि शाम के 7 बज चुके हैं, मंडे का दिन है, तो इस वेल बहुत दो तीन लैक्चर ही बचे होंगे, तो देख लो उत्थे कैमरा लगा है। तो आह क्लासरूम है स्टाइल, इतने जिमें आह टी वी आ जोड़े जो उत्थे मेन स्क्रीन पर चलता, वो इन्हें चलता होंगे, उतों लैक्चर दिता है प्रोफेसर। तो वधिया इन्होंने लेटेस्ट टेक्नोलॉजी रखी हुई है, एवं नहीं जिमें प्रॉपर चार्जिंग सैट वगैरह जिदा आह पोर्ट्स दिते हुए, है ना। सो ये हैगी जी सिक्स फ्लोर की क्लासरूम, हूँ आप थोड़ा उधर ले जाते हैं, उधरली क्लासरूम च नेड़ा है, आप उधर नहीं जाते। बहुत वधिया लगता जब सारे जने मिलते हैं, हम मैंने इस सेमेस्टर तक काफ़ी जने मिले भी हाँ भी संजीत आना तू, तो अज मैं ऑरेंज पार्लर मनिया कि मैंने एक जना कहना प्रभ जोसन, मैं कह नहीं नहीं प्रभ जोसन नहीं आ। इधर थानू दिखा दी फिल्म चल रही है, तीन जने अपने बहुत स्टूडियोज बचे आए, इन्हों का बस यही काम है, वेले होकर फिल्म देखने लग पे इतने। तो उधर मेरी पिछली क्लास सी अकाउंट्स की, क्लासरूम साइज बहुत तकड़े आ, तुम देख सकते हैं कि इतने मेरी अकाउंट्स की क्लास सी। क्लासरूम पूरे वधिया आ, क्लासरूम की रेटिंग तो भी 10 विचों 10 आ। इतों तुम व्यू देख लो बाहर का, यह सिक्स फ्लोर आ। तो आ डाउनटाउन ब्रैम्पटन ही आ जी, आ सारा तुम देख सकते, डाउनटाउन ब्रैम्पटन के बिल्कुल सेंटर पैंदी आ जड़े होंगे, ये खाने जो ला देने इन्होंने, ताकि जो विंटर आऊगा विंटर के अपने विंटर जैकेट्स इतने टंग सकते हैं। तो बाकी वधिया पढ़ाने का तरीका भी वधिया, इतने आ सिस्टम भी हैगा इन्होंने को, मतलब प्रोफेसर अपना पेपर जहा रख के इतने जिदा हूँ लाइट जी होंगी हिसाब आते इदा, तो उ चीज़ उत्थे स्क्रीन पर आ जाती फिर जो भी प्रोफेसर पढ़ा चाहता। सो हूँ आप चलते हैं थोड़ा थर्ड फ्लोर पर, आ देखो इन्हों की सिक्स फ्लोर आ, थर्ड फ्लोर आ, लोअर लैवल, लोअर लैवल तो लोअर। सो आएगा जी मैं, सो आप पुट्ठा टूर शुरू किया, वैसे थले शुरू करना चाहिए मैंने, पर कोई चक्कर नहीं, आप सिक्स तो शुरू करके हम थर्ड से जा रहे।
ਇੱਧਰ ਵੀ ਕਲਾਸ ਚੱਲ ਰਹੀ ਆ ਤੇ ਆ ਇੱਧਰ ਵੀ ਕਲਾਸ ਚੱਲ ਰਹੀ ਆ ਉਹ ਸਕਰੀਨ ਤੇ ਜੋ ਪ੍ਰੋਫੈਸਰ ਪੜ੍ਹਾ ਰਿਹਾ ਉਹ ਤਿੰਨ ਸਕਰੀਨਾਂ ਤੇ ਉੱਥੇ ਸ਼ੋਅ ਹੋ ਰਿਹਾ ਆ ਅੰਦਰ ਤੇ ਇੱਧਰ ਜਿਹੜੀ ਆ ਆਈ ਟੀ ਕਲਾਸ ਚੱਲ ਰਹੀ ਆ ਇਹ ਹੈਗੀ ਆ ਜੀ ਸਕੂਲ ਆਫ ਕੰਪਿਊਟਰ ਸਾਇੰਸ ਐਂਡ ਟੈਕਨੋਲੋਜੀ ਇੱਕ ਫਲੋਰ ਇਹਦਾ ਦਿੱਤਾ ਹੋਇਆ ਮਤਲਬ ਇੱਥੇ ਕੰਪਿਊਟਰ ਵਾਲੇ ਕੋਰਸ ਜਿਹੜੇ ਆ ਉਹ ਇੱਥੇ ਪੜ੍ਹਾਏ ਜਾਂਦੇ ਮੇਨਲੀ ਆ ਤੁਹਾਨੂੰ ਇੱਧਰ ਬੈਠਾ ਸੇਮ ਵੇ ਨਾ ਇੱਧਰ ਵੀ ਇੱਕ ਕਲਾਸਰੂਮ ਆ ਮੇਰੀ ਹੁਣ ਲਾਸਟ ਕਲਾਸ ਇੱਥੇ ਆ ਜਿਹੜੀ ਹੈਗੀ ਆ ਜੀ 7 ਤੋਂ 10 ਵਾਲੀ ਕਲਾਸ ਆਪਣੀ ਉਹ ਹੁਣ ਇੱਥੇ ਹੋਣੀ ਹੈ ਇੱਥੇ ਹਰੇਕ ਫਲੋਰ 'ਤੇ ਵਾਸ਼ਰੂਮ ਵਗੈਰਾ ਹੁਣ ਆਪਾਂ ਚੱਲਦੇ ਥੱਲੇ ਤਾਂ ਮੈਨੂੰ ਮਾਸਕ ਪਾਉਣਾ ਪੈਣਾ ਹੈ ਕਿਉਂਕਿ ਧੱਕਾ ਹਰੇਕ ਜਗ੍ਹਾ ਨਹੀਂ ਚੱਲਦਾ ਜਿੱਥੇ ਕੋਈ ਨਹੀਂ ਹੈਗਾ ਉੱਥੇ ਚੱਲਦਾ ਅੱਬਲ ਤਾਂ ਭਾਅ ਜੀ ਵੀ ਦੇ ਦੇਣਾ ਅੱਜ ਕੀ ਕਰੀ ਜਾਂਦਾ ਆ ਕੈਮਰੇ 24 ਘੰਟੇ ਉਹ ਦੇਖਦੇ ਰਹਿੰਦੇ ਆ ਅਤੇ ਹੁਣ ਆਪਾਂ ਮਾਸਕ ਲਾ ਲਈਏ ਕੋਈ ਗੱਲ ਨਹੀਂ ਭਾਅ ਜੀ ਜਾਣ ਛੱਡ ਨਹੀਂ ਮਾੜੀ ਮੋਟੀ ਆਪਣੀ ਸੋ ਇਹ ਹੈਗਾ ਜੀ ਮੇਨ ਫਲੋਰ ਜਿਹਨੂੰ ਕਿ ਲੋਅਰ ਲੈਵਲ ਕਹਿੰਦੇ ਆ ਪਤਾ ਨਹੀਂ ਕਿ ਐੱਲ ਆ ਐੱਲ ਤੋਂ ਕੀ ਹੁੰਦਾ ਹੁਣ ਮੈਨੂੰ ਪਤਾ ਨਹੀਂ ਅਤੇ ਇਹਨੂੰ ਦੇਖ ਕੇ ਸਾਰੇ ਕਹਿੰਦੇ ਆ ਵੀ ਤੁਹਾਡੀ ਯੂਨੀਵਰਸਿਟੀ ਤਾਂ ਬਹੁਤ ਛੋਟੀ ਆ ਕਿਉਂ ਕਹਿੰਦੇ ਆ ਮੈਂ ਤੁਹਾਨੂੰ ਦਿਖਾਉਂਦਾ ਬਾਹਰ ਜਾ ਕੇ ਆਪਣਾ ਘਰ ਜੀ ਆ ਹੈਗੀ ਕੁਈਨ ਅਤੇ ਉੱਧਰ ਹੈਗੀ ਆ ਜੀ ਮੇਨ ਸਟਰੀਟ ਆ ਆ ਜੀ ਸਾਰੇ ਜਣੇ ਇਸ ਚੀਜ਼ ਨੂੰ ਦੇਖ ਕੇ ਕਹਿੰਦੇ ਆ ਵੀ ਤੁਹਾਡੀ ਯੂਨੀਵਰਸਿਟੀ ਤਾਂ ਬਾਹਲੀ ਛੋਟੀ ਆ ਪਰ ਅੰਦਰੋਂ ਹੁਣ ਇਹਨਾਂ ਨੇ ਕਾਫੀ ਐਕਸਪੈਂਡ ਕਰਤੀ ਆ ਪਹਿਲਾਂ ਤਾਂ ਸਾਡੇ ਪਾਸ ਆਏ ਕਾਹ ਇੱਧਰ ਕਲਾਸਰੂਮ ਹੁੰਦਾ ਸੀ ਇੱਕ ਅੱਧੇ ਥੱਲੇ ਹੁੰਦੇ ਸੀ ਸੋ ਹੁਣ ਤੁਹਾਨੂੰ ਮੈਂ ਜੀ ਬੇਸਮੈਂਟ 'ਤੇ ਲੈ ਕੇ ਜਾਂਦਾ ਲੋਅਰ ਲੈਵਲ ਅਤੇ ਆਹ ਜਿਹੜਾ ਰੋਡ ਆ ਹੈਗੀ ਕੁਈਨ ਹੈ ਨਾ ਕੁਈਨ ਚੱਲਦੀ ਆ ਇੱਥੇ ਇੱਥੋਂ ਸਿੱਧਾ ਸਿੱਧਾ 501 ਬੱਸ ਚੱਲਦੀ ਆ ਜਿਹਨਾਂ ਨੇ ਇੱਧਰ ਨਹੀਂ ਜਾਣਾ ਹੁੰਦਾ ਉੱਧਰ ਮੇਨ ਚੱਲਦੀ ਆ ਤੁਹਾਨੂੰ ਮੇਨ ਵੀ ਦਿਖਾ ਦਿੰਦੇ ਹਾਂ ਮੇਰੀ ਜਿਹੜੀ ਸਕੋਸ਼ੀਆ ਬੈਂਕ ਦੀ ਮੇਨ ਬ੍ਰਾਂਚ ਆ ਉਹ ਵੀ ਇੱਥੇ ਹੀ ਆ ਇੰਟਰਸੈਕਸ਼ਨ ਹੋ ਗਿਆ ਜੀ ਕੁਈਨ ਐਂਡ ਮੇਨ ਆਹ ਪੁਲਿਸ ਵਾਲੇ ਆਏ ਹੋ ਆ ਪਤਾ ਨਹੀਂ ਕੀ ਚੱਕਰ ਪੈ ਗਿਆ ਦਿਖਾਉਂਦਾ ਮੈਂ ਤੁਹਾਨੂੰ ਰੁਕੋ ਇੱਥੇ ਸਟਾਰਬਕਸ ਹੁੰਦਾ ਸੀਗਾ ਪਹਿਲਾਂ ਉਹ ਬੰਦ ਹੋ ਗਿਆ ਹੁਣ ਕੋਵਿਡ ਕਰਕੇ ਡਾਊਨਟਾਊਨ 'ਚ ਕਾਫੀ ਚੀਜ਼ਾਂ ਬੰਦ ਹੋਈਆਂ ਅਤੇ ਉਹਨਾਂ ਵਿੱਚੋਂ ਇੱਕ ਸਟਾਰਬਕਸ ਸੀਗਾ ਇਹੀ ਸਾਡਾ ਸਹਾਰਾ ਹੁੰਦਾ ਸੀ ਕਾਫੀ ਕੁਫੀ ਪੀਂਦਾ ਅਤੇ ਇਹੀ ਬੰਦ ਹੋ ਗਿਆ ਗਾਰਡਨ ਸਕੁਅਰ ਤੁਸੀਂ ਦੇਖ ਸਕਦੇ ਹਾਂ ਇੱਧਰ ਤੁਸੀਂ ਦੇਖ ਲਓ ਵੀ ਪੁਲਿਸ ਵਾਲੇ ਆਏਗਾ ਮਾਮੇ ਦੋ ਗੱਡੀਆਂ ਕੋਈ ਚੱਕਰ ਪਿਆ ਹੋਣਾ ਅਤੇ ਆਹ ਗਾਰਡਨ ਸਕੁਅਰ ਆ ਉਹ ਰੋਜ਼ ਸੈਟਰ ਆ ਆਹ ਐਲਗੋਮਾ ਯੂਨੀਵਰਸਿਟੀ ਦੀ ਸੈਕਿੰਡ ਬਿਲਡਿੰਗ ਜਿਹੜੀ ਮੈਂ ਕਹਿੰਦਾ ਸੀ ਆਹ ਏਰੀਆ ਆ ਇਹਦੇ ਵਿੱਚ ਕਲਾਸਰੂਮ ਹੈਗੇ ਦੋ ਕੁ ਅਤੇ ਇੱਥੇ ਫਰੀ ਟਾਈਮ ਸਟੂਡੈਂਟਸ ਇੱਥੇ ਬੈਠੇ ਹੁੰਦੇ ਦਿਨੇ ਇੱਥੇ ਰੌਣਕਾਂ ਲੱਗੀਆਂ ਹੁੰਦੀਆਂ ਆ ਆਹ ਆ ਜੀ ਉਹ ਸਕਰੀਨ ਅਤੇ ਉਹ ਵਾਈਜ਼ ਤਾਂ ਬਹੁਤ ਸੋਹਣਾ ਆ ਡਾਊਨਟਾਊਨ ਬਰੈਂਪਟਨ ਸੋਹਣਾ ਹੀ ਆ ਬਸ ਹੋਰ ਕੁਛ ਨਹੀਂ ਆ ਜਾੜ ਹੀ ਆ ਬਾਕੀ ਤਾਂ ਕੁਛ ਖਾਸ ਤਾਂ ਹੈ ਨਹੀਂਗਾ ਬਸ ਇੱਕ ਮਿੰਟ ਰੁਕੋ ਵਿਊ ਹੀ ਸੋਹਣਾ ਆ ਅਤੇ ਇੱਥੇ ਆਪਾਂ ਬਹਿ ਕੇ 2 ਮਿੰਟ ਗੱਲ ਕਰ ਲੈਂਦੇ ਹਾਂ ਸੋ ਉੱਧਰ ਸਾਹਮਣੇ ਇਸ ਵੇਲੇ ਮੇਰੇ ਕੋਲ ਜਿਹੜਾ ਖਾਣ ਪੀਣ ਦਾ ਸਹਾਰਾ ਬੱਚਾ ਉਹ ਇੱਕ ਸਬਵੇ ਆ ਉੱਧਰਲੇ ਪਾਸੇ ਅਤੇ ਇੱਧਰ 2-3 ਚੀਜ਼ਾਂ ਹੈਗੀਆਂ ਉਹ ਸਕੋਸ਼ੀਆ ਬੈਂਕ ਜਿਹੜੀ ਮੈਂ ਕਹਿ ਰਿਹਾ ਸੀ ਸਾਹਮਣੇ ਟੀ ਡੀ ਬੈਂਕ ਆ ਅਤੇ ਟੀ ਡੀ ਆ ਹਾਂ ਟੀ ਡੀ ਓ ਹੀ ਆ ਟੋਰੋਂਟੋ ਡੋਮੀਨੀਅਮ ਇੱਦਾਂ ਕੁਛ ਕੈਨੇਡੀਅਨ ਟਰੱਸਟ ਜਿਹੜੀ ਟੀ ਡੀ ਬੈਂਕ ਆਪਣੀ ਹੁੰਦੀ ਆ ਅਤੇ ਉੱਧਰਲੇ ਪਾਸੇ ਪੀਜ਼ਾ ਸਟੋਰ ਵੀ ਪੈਂਦਾ ਇੱਕ ਨੇੜੇ ਨੇੜੇ ਜਿਹੜੀਆਂ ਆਹ ਚੀਜ਼ਾਂ ਹੈ ਨਾ ਅਤੇ ਜਿਹੜਾ ਗੇਜ ਪਾਰਕ ਆ ਬਹੁਤ ਫੇਮਸ ਪਾਰਕ ਆ ਡਾਊਨ ਟਾਊਨ ਬਰੈਂਪਟਨ ਦਾ ਉਹ ਇੱਥੋਂ ਮੇਨ ਸਟਰੀਟ 'ਤੇ ਯਾਨੀ ਕਿ ਉੱਧਰ ਨੂੰ ਪੈਂਦਾ ਆ ਸੋ ਆਹ ਹੈਗੀ ਆ ਜੀ ਮੇਨ ਸਟਰੀਟ ਸਾਹਮਣੇ ਹੈ ਨਾ ਅਤੇ ਇੱਥੇ 501 ਬੱਸ ਚੱਲਦੀ ਆ ਜ਼ੂਮ ਬੱਸ ਜਿਹੜੀ ਕਿ ਕੁਛ ਸਟੋਪਾਂ 'ਤੇ ਰੋਕਦੀ ਹੁੰਦੀ ਅਤੇ ਬੜੀ ਤੇਜ਼ ਜਾਂਦੀ ਹੈ ਨਾ ਅਤੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹਾਂ ਕੰਸਟਰਕਸ਼ਨ ਚੱਲ ਰਹੀ ਆ ਉੱਧਰ ਵੀ ਬਿਲਡਿੰਗਾਂ ਬਣ ਰਹੀਆਂ ਹਾਲੇ ਅਤੇ ਪੁਲਿਸ ਵਾਲਾ ਵਿੱਚ ਵਿੱਚ ਦੇਖ ਰਿਹਾ ਇੱਧਰ ਨੂੰ ਕੀ ਕਰੀ ਜਾਂਦਾ ਕੋਈ ਗੱਲ ਨਹੀਂ ਦੇਖੀ ਜਾਵੇ ਅਤੇ ਆਹ ਰੋਜ਼ ਸਿੱਟ ਰਿਹਾ ਹੈ ਨਾ ਤੁਹਾਨੂੰ ਪਤਾ ਪਿਛਲੇ ਸਾਲ ਇੱਥੇ ਕੀ ਹੋਇਆ ਸੀ ਪਿਛਲੇ ਸਾਲ ਤੋਂ ਪਤਾ ਨਹੀਂ 2019 ਦੀ ਗੱਲ ਆ ਪਤਾ ਨਹੀਂ 2020 ਦੀ ਸਟਾਰਟਿੰਗ ਦੀ ਉੱਧਰ ਰੋਜ਼ ਸਿੱਟਰ ਦੇ ਬੈਕ ਸਾਈਡ 'ਤੇ ਇੱਕ ਪਬਲਿਕ ਵਾਸ਼ਰੂਮ ਜਿਹਾ ਹੁੰਦੇ ਆ ਜਿੱਦਾਂ ਉਹ ਜਿਹੜੇ ਉਹ ਨਹੀਂ ਰੱਖੇ ਹੁੰਦੇ ਬਾਹਰ ਹੀ ਉਹਦੇ ਵਿੱਚ ਇੱਕ ਬੰਦੇ ਦੀ ਡੈਥ ਹੋਈ ਸੀ ਮਰਡਰ ਹੋਇਆ ਸੀ ਅਤੇ ਉਹ ਵਿੱਚੋਂ ਲੱਭਿਆ ਸੀਗਾ ਬਾਹਰ ਉਹ ਕੋਵਿਡ ਕਰਕੇ ਬੰਦ ਹੀ ਸੀਗਾ ਸਾਡੀ ਯੂਨੀਵਰਸਿਟੀ ਅਤੇ ਹੁਣ ਇੱਥੇ ਇਸ ਵੇਲੇ ਮੈਂ ਦੱਸਾਂ ਤਾਂ ਤੁਹਾਨੂੰ ਮੇਰੇ ਹਿਸਾਬ ਨਾਲ ਕਾਫੀ ਜ਼ਿਆਦਾ ਜਿਹੜੇ ਸਟੂਡੈਂਟ ਆਏ ਆ ਨਵੇਂ ਆਹ ਦੇਖੋ 502 ਜਾ ਰਹੀ ਆ ਸੋਰੀ ਜੇ ਮੈਂ 501 ਪਹਿਲਾਂ ਕਹਿ ਤਾਂ 501 ਉੱਧਰ ਚੱਲਦੀ ਆ 502 ਇੱਥੇ ਮੇਨ 'ਤੇ ਚੱਲਦੀ ਆ ਅਤੇ ਇਹ ਉੱਧਰੋਂ ਆਈ ਆ ਹੁਣ ਸ਼ੈਰੀਡਨ ਤੋਂ ਸ਼ੈਰੀਡਨ ਵਾਲੇ ਜਿਹੜਾ ਉੱਧਰ ਆਪਣਾ ਸ਼ੋਪਰਸ ਵਰਲਡ ਵਾਲਾ ਬਰੈਂਪਟਨ ਦਾ ਜਿਹੜਾ ਗੇਟਵੇ ਟਰਮੀਨਲ ਆ ਅਤੇ ਉੱਧਰੋਂ ਆਉਂਦੀ ਆ ਅਤੇ ਹੁਣ ਆਪਾਂ ਚੱਲਦੇ ਹਾਂ ਜੀ ਤੁਹਾਨੂੰ ਲੋਅਰ ਲੈਵਲ ਵੀ ਦਿਖਾਉਣੀ ਆ ਯੂਨੀਵਰਸਿਟੀ ਦੀ ਅਤੇ ਜਿਹੜਾ ਇੱਕ ਹੋਰ ਪਾਰਟ ਰਹਿ ਗਿਆ ਉਹ ਪਰਲੇ ਪਾਸੇ ਆ ਉੱਧਰ ਨਹੀਂ ਮੈਂ ਜਾਣਾ ਹੈਗਾ ਹੁਣ ਮੌਸਮ ਦੇਖ ਸਕਦੇ ਹਾਂ ਤੁਸੀਂ ਅਤੇ ਮੇਰੇ ਕੋਲ ਜਿਹੜਾ ਫਰੀ ਟਾਈਮ ਹੁੰਦਾ ਮੈਂ ਹਮੇਸ਼ਾ ਸੋਚਦਾ ਵਲੋਗ ਬਣਾ ਲਵਾਂ ਕੋਈ ਇਨਫੋਰਮੇਸ਼ਨ ਵਲੋਗ ਬਣਾ ਲਈਏ ਅਤੇ ਅੱਜ ਫਾਈਨਲੀ ਮੈਂ ਕਿਹਾ ਹੁਣ ਬਣਾਉਣਾ ਹੀ ਜੋ ਮਰਜ਼ੀ ਹੋ ਜਾਵੇ ਕੋਈ ਗੱਲ ਨਹੀਂ ਅਤੇ ਅੱਜ ਹੀ ਪਾ ਦੇਣਾ ਇਹ ਆ ਰੋਜ਼ ਸੈਟਰ ਆ ਜੀ ਅਤੇ ਇੱਧਰ ਮੋਸਟਲੀ ਆ ਛੋਟੀਆਂ ਮੋਟੀਆਂ ਸ਼ੋਪਸ ਆ
ਡਾਊਨਟਾਊਨ 올ਡ ਸਟਾਈਲ ਜਿਹਾ ਹੁੰਦਾ ਹਮੇਸ਼ਾ ਆ ਹੈ ਜੀ ਇੱਥੋਂ ਮੈਂ ਤੁਹਾਨੂੰ ਅਲਗੋਮਾ ਦੀ ਪ੍ਰੋਪਰ ਬਿਲਡਿੰਗ ਦਿਖਾਉਂਦਾ ਜੀ ਲੋਅਰ ਲੈਵਲ ਆ ਹੈਗਾ ਐਲ ਜਿਹੜਾ ਲਿਫਟ ਚ ਐਲ ਦਿਖਾਉਂਦੇ ਆ ਫੇਰ ਆਉਂਦਾ ਜੀ ਆਪਣਾ 3rd ਫਲੋਰ ਉੱਥੇ ਕਿਤੇ ਤੇ ਫੇਰ ਆਉਂਦਾ ਆਪਣਾ 6th ਫਲੋਰ ਇਦਾਂ ਕਰਕੇ ਆ ਤੇ ਆਹ ਬਿਲਡਿੰਗ ਆ ਇੱਕ ਠੀਕ ਹੈ ਦੋ ਕਲਾਸਰੂਮ ਉਸ ਬਿਲਡਿੰਗ 'ਚ ਹੋ ਗਏ ਦੋ ਇਹਦੇ ਪਰਲੇ ਪਾਸੇ ਵੀ ਆ ਉੱਧਰ ਅਤੇ ਬਾਕੀ ਆਹ ਆ ਠੀਕ ਆ ਹੁਣ ਵਾਈ ਐਮ ਸੀ ਏ ਤਾਂ ਦੱਸ ਦਈਏ ਵਾਈ ਐਮ ਸੀ ਏ ਇੱਕ ਉੱਧਰਲੇ ਪਾਸੇ ਆ ਉਹਦੇ ਵਿੱਚ ਮੈਂ ਸਟਾਰਟਿੰਗ ਵਾਲੇ ਵਲੋਗ 'ਚ ਉਹ ਕਵਰ ਕੀਤਾ ਹੋਇਆ ਫਸਟ ਜਦੋਂ ਮੈਂ ਅਲਗੋਮਾ ਯੂਨੀਵਰਸਿਟੀ ਟੂਰ ਜਦੋਂ ਕੀਤਾ ਸੀਗਾ ਜਦੋਂ ਮੈਂ ਨਵਾਂ ਨਵਾਂ ਆਇਆ ਸੀ ਉਹਦੇ ਵਿੱਚ ਮੈਂ ਦਿਖਾਇਆ ਸੀਗਾ ਅਤੇ ਉਹਦੇ ਵਿੱਚ ਸਵਿਮਿੰਗ ਬਾਸਕਿਟਬਾਲ ਡਾਂਸਿੰਗ ਐਕਟੀਵਿਟੀਜ਼ ਇੱਦਾਂ ਦੀਆਂ ਹੋਰ ਗੇਮਾਂ ਹੈ ਨਾ ਇਨਡੋਰ ਐਕਟੀਵਿਟੀਜ਼ ਜਿੰਮ ਜਿੰਮ ਬਹੁਤ ਤਕੜੀ ਆ ਉਹ ਸਭ ਚੀਜ਼ਾਂ ਦਾ ਆਪਾਂ ਨੂੰ ਫ੍ਰੀ ਐਕਸੈਸ ਹੁੰਦਾ ਆ ਪਰ ਟਾਈਮ ਨਹੀਂ ਲੱਗਦਾ ਅੱਗੇ ਤਾਂ ਖੇਡ ਖੋਲ ਲਈਦਾ ਸੀ ਹੁਣ ਤਾਂ ਜਮਾਂ ਨਹੀਂ ਸੋ ਹੁਣ ਉੱਥੇ ਸਟੂਡੈਂਟ ਬੈਠੇ ਹੋਣੇ ਥੋੜ੍ਹੇ ਜਿਹੇ ਅਤੇ ਮੈਂ ਤਾਂ ਕਰਕੇ ਬੋਲੂੰਗਾ ਨਹੀਂ ਮੈਂ ਤੁਹਾਨੂੰ ਸਿੱਧਾ ਲੋਅਰ ਲੈਵਲ ਦਿਖਾਉਂਦਾ ਇਹ ਬੇਸਿਕਲੀ ਸਟੂਡੈਂਟ ਲਾਊਂਜ ਆ ਅਤੇ ਇੱਥੇ ਸਾਰੇ ਆਫਿਸਿਸ ਵਗੈਰਾ ਆ ਜਿਹੜੇ ਮੇਨ ਆਪਣੇ ਆਫਿਸ ਵਗੈਰਾ ਹੁੰਦੇ ਜੇ ਤੁਹਾਨੂੰ ਕੋਈ ਇਸ਼ੂ ਆ ਕੋਈ ਗੱਲਬਾਤ ਕਰਨੀ ਆ ਹੈ ਨਾ ਸਾਰੇ ਆਫਿਸ ਆ ਲੋਅਰ ਲੈਵਲ ਦੇ ਵਿੱਚ ਆ ਰਿਸੈਪਸ਼ਨ ਵੀ ਇੱਥੇ ਹੀ ਆ ਅਤੇ ਮੈਂ ਤਾਂ ਮੋਸਟਲੀ ਬੰਦੇ ਦੇਖੀ ਆ ਹਾਲੇ ਇਸ ਸਮੈਸਟਰ ਅਤੇ ਬਾਕੀ ਵਧੀਆ ਚਲੋ ਸਟੂਡੈਂਟਾਂ ਦੀ ਗੱਲ ਕਰ ਰਹੇ ਸੀ ਐਤਕੀ ਮੋਸਟਲੀ ਜਿਹੜੇ ਸਟੂਡੈਂਟ ਆਏ ਆ ਉਹ ਮੈਂ ਦੇਖੇ ਵੀ ਗੁਜਰਾਤੀ ਜ਼ਿਆਦਾ ਸੀਗੇ ਕੇਰਲਾ ਸਾਈਡ ਤੋਂ ਜ਼ਿਆਦਾ ਸੀ ਅਤੇ ਹਰਿਆਣਾ ਤੋਂ ਹੈ ਨਾ ਪੰਜਾਬ ਦੇ ਤਾਂ ਓਬਵੀਅਸਲੀ ਹੁੰਦੇ ਆ ਬਟ ਇਹ ਸਾਈਡਸ ਤੋਂ ਐਤਕੀ ਇਸ ਯੂਨੀਵਰਸਿਟੀ ਜ਼ਿਆਦਾ ਆਏ ਆ ਮੇ ਬੀ ਉੱਧਰਲੇ ਏਜੰਟਸ ਏਜੰਟ ਜਿਹੜੇ ਆ ਉਹ ਇਸ ਯੂਨੀਵਰਸਿਟੀ ਦਾ ਜ਼ਿਆਦਾ ਰੈਫਰ ਕਰ ਰਹੇ ਆ ਹੈ ਨਾ ਅਤੇ ਗੱਲ ਕਮਿਸ਼ਨ ਦੀ ਹੁੰਦੀ ਹੈ ਏਜੰਟਾਂ ਨੂੰ ਤਾਂ ਹੋਰ ਕੋਈ ਤਾਂ ਚੱਕਰ ਨਹੀਂ ਹੁੰਦਾ ਅਤੇ ਆਇਓ ਚਲੋ ਅੰਦਰ ਚਲੀਏ ਅਤੇ ਆ ਇੱਥੋਂ ਫਿਰ ਮੈਂ ਵਲੋਗ ਐਂਡ ਕਰਦਾ ਅਤੇ ਇੱਦਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹੁਣ ਮੈਂ ਕੰਟੈਂਟ ਲਿਆਉਂਦਾ ਰਹੂੰਗਾ ਵੀਕਲੀ ਦੋ ਵੀਡੀਓਜ਼ ਇੱਕ ਵੀਡੀਓ ਅਤੇ ਕੋਈ ਨਾ ਹੁਣ ਨਾਗਾ ਨਹੀਂ ਪਾਉਂਦੇ ਹੈਗੇ ਪਹਿਲਾਂ ਮੇਰੇ ਪੜਦਾਦਾ ਜੀ ਦੀ ਡੈਥ ਹੋ ਗਈ ਸੀ ਹਾਂ ਸੱਚ ਹੁਣ 2 ਸਾਲ ਹੋ ਗਏ ਹੈ ਨਾ ਕੈਨੇਡਾ ਆਏ ਨੂੰ ਅਤੇ ਮੈਂ ਸੋਚਦਾ ਵੀ 2 ਈਅਰ ਐਕਸਪੀਰੀਅੰਸ ਪਾਵਾਂ ਵੀ ਕਿੱਦਾਂ ਦਾ ਰਿਹਾ ਮੇਰਾ ਕੈਨੇਡਾ ਦੇ ਵਿੱਚ ਅਤੇ 2 ਈਅਰ ਦੇ ਵਿੱਚ ਹੈ ਨਾ ਰੱਬ ਵੱਲੋਂ ਕੋਈ ਇੱਦਾਂ ਕਿਸੇ ਦੀ ਆਪਣੇ ਕਲੋਜ਼ ਵਨ ਦੀ ਡੈਥ ਨਹੀਂ ਹੋਈ ਸੀਗੀ ਕੋਈ ਹੈ ਨਾ ਬਟ ਐਂਡ ਦੇ ਵਿੱਚ ਜਦ ਤੱਕ ਮੈਂ ਸੋਚਿਆ ਪਾਉਣਾ ਕੁਛ ਮੇਰੇ ਪੜਦਾਦੇ ਠੀਕ ਨਹੀਂ ਸੀਗੇ ਅਤੇ ਉਹ ਪੂਰੇ ਹੋ ਗਏ ਅਤੇ ਥੋੜ੍ਹਾ ਜਿਹੀ ਸਿਹਤ ਖਰਾਬ ਹੋ ਗਈ ਸੀ ਉਹਨਾਂ ਦੀ ਪਿੱਛੇ ਜੇ ਬਟ ਰਿਕਵਰ ਕਰ ਗਏ ਸੀ ਫਿਰ ਸੈਕਿੰਡ ਟਾਈਮ ਦੁਬਾਰਾ ਉਹਨਾਂ ਨੂੰ ਕੋਈ ਅਟੈਕ ਹੋ ਗਿਆ ਸੀਗਾ ਉਹ ਤੋਂ ਰਿਕਵਰ ਨਹੀਂ ਕਰ ਪਾਏ ਹੌਲੀ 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 ਅਤੇ ਫਿਰ ਉਹ ਚਲੇ ਗਏ ਇੱਦੀ ਹੈ ਨਾ ਡੀਪ ਸਲੀਪ 'ਚ ਸੀਗੇ 2 ਰਾਤਾਂ ਤੋਂ ਫਿਰ ਉਹ ਚਲੇ ਗਏ ਅਤੇ ਉਹ ਬੜਾ ਦੁੱਖ ਹੋਇਆ ਹੈ ਨਾ ਕਿਉਂਕਿ ਮੇਰਾ ਬੜਾ ਚਾਅ ਸੀਗਾ ਮੈਂ ਕਹਿੰਦਾ ਹੀ ਪਿਆ ਸੀ ਕੋਵਿਡ ਨੇ ਐਸੀ ਕਿਤੇ ਐਸੀ ਕਰਤੀ ਨਹੀਂ ਤਾਂ ਮੈਂ ਪੱਕਾ ਇੰਡੀਆ ਜਾ ਜਾਣਾ ਸੀ ਇੱਕ ਵਾਰੀ ਅਤੇ ਉਹਨਾਂ ਨੂੰ ਮਿਲ ਹੋ ਜਾਂਦਾ ਵਧੀਆ ਬਟ ਚਲੋ ਕੋਈ ਗੱਲ ਨਹੀਂ ਪਿਆਰ ਬਹੁਤ ਸੀਗਾ ਉਹਨਾਂ ਦਾ ਸਾਰਿਆਂ ਨਾਲ ਹੈ ਨਾ ਹਮੇਸ਼ਾ ਹੱਸ ਖੁਸ਼ ਕੇ ਖੁਸ਼ ਰਹਿੰਦੇ ਹੁੰਦੇ ਸੀਗੇ ਅਤੇ ਸਾਡੇ ਘਰ 'ਚ ਮੇਨ ਰੌਣਕ ਉਹੀ ਸੀਗੇ ਅਤੇ ਉਹਨਾਂ ਨੇ ਹੱਸ ਕੇ ਸਾਰੀਆਂ ਗੱਲਾਂ ਕਰਨੀਆਂ ਬਸ ਕਿਸੇ ਨੂੰ ਡਾਂਟਣਾ ਨਹੀਂ ਕਿਸੇ ਨੂੰ ਕੁਛ ਕਹਿਣਾ ਨਹੀਂ ਆਪਣਾ ਕੰਮ ਕਰੀ ਜਾਣਾ ਸਾਰੀ ਦਿਹਾੜੀ ਖੱਤਿਆਂ 'ਚ ਪਿੱਛੇ ਘਰ ਦੇ ਸਬਜ਼ੀਆਂ ਲਾਈ ਜਾਣੀਆਂ ਬਿਜ਼ੀ ਰੱਖਦੇ ਸੀ ਆਪਣੇ ਆਪ ਨੂੰ ਚਲੋ ਜੀ ਕੋਈ ਗੱਲ ਨਹੀਂ ਹੁਣ ਜੋ ਹੈਗਾ ਆ ਉਹ ਹੋਣਾ ਹੀ ਆ ਲਿਖਿਆ ਆ ਸੋ ਕੋਈ ਗੱਲ ਨਹੀਂ ਕੋਸ਼ਿਸ਼ ਕਰਦੇ ਇੰਡੀਆ ਛੇਤੀ ਗੇੜਾ ਮਾਰਨ ਦੀ ਬਟ ਜਦੋਂ ਵੀ ਰੱਬ ਵੱਲੋਂ ਮੌਕਾ ਮਿਲੂ ਜਾਵਾਂਗੇ ਫਿਲਹਾਲ 5th semester ਦੇ ਵਿੱਚ ਬੈਠੇ ਹਾਂ ਇੱਥੇ ਬੈਠੇ ਹਾਂ ਕੰਮਾਂ ਕਾਰਾਂ 'ਤੇ ਜਾਈਦਾ ਬਿਜ਼ੀ ਹੋ ਜਾਂਦੀ ਲਾਈਫ ਕਦੀ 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 ਥੋੜ੍ਹੇ ਫ੍ਰੀ ਹੋ ਜਾਈਦਾ ਆ ਇੱਦਾਂ ਹੀ ਚੱਲਦਾ ਰਹਿੰਦਾ ਇੱਥੇ ਅਤੇ ਬਸ ਇੱਥੇ ਲਾਈਫ ਇਹੀ ਆ ਕਿ ਚੱਲਣ ਦਿਓ ਬਸ ਜੋ ਆ ਰਿਹਾ ਆ ਕਰੀ ਚੱਲੋ ਕੰਮ ਆ ਕੰਮ ਕਰੀ ਚੱਲੋ ਅਤੇ ਲਾਈਫ ਪਤਾ ਨਹੀਂ ਲੱਗਦੀ ਕਿੱਥੇ ਨਿਕਲ ਜਾਂਦੀ ਆ 2021 ਹੁਣ ਕਿੱਥੇ ਗਿਆ ਸਾਡਾ ਕਿੱਥੇ ਨਹੀਂ ਕੋਈ ਪਤਾ ਨਹੀਂ ਅਕਤੂਬਰ ਆ ਗਿਆ ਆ 2 ਮਹੀਨੇ ਹੋਰ ਸਹੀ ਸਾਲ ਖਤਮ ਕੀਤਾ ਕੀ ਬਹੁਤ ਕੁਛ ਕੀਤਾ ਪਰ ਕਿਹੜੀ ਸਪੀਡ ਨਾਲ ਕੀਤਾ ਇੱਥੇ ਕੋਈ ਅੰਦਾਜ਼ਾ ਹੀ ਨਹੀਂ ਤੁਹਾਨੂੰ ਕਦੋਂ ਮਹੀਨਾ ਨਿਕਲ ਗਿਆ ਕਦੋਂ ਜੇ ਸਮੈਸਟਰ ਸ਼ੁਰੂ ਹੋਇਆ ਤਾਂ ਸਮੈਸਟਰ ਕਦੋਂ ਖਤਮ ਹੋਇਆ ਉਹ ਵੀ ਨਹੀਂ ਪਤਾ ਲੱਗਦਾ ਹੈਗਾ ਚਲੋ ਜੀ ਲੋਅਰ ਲੈਵਲ ਦਿਖਾ ਕੇ ਵਲੋਗ ਐਂਡ ਕਰੀਏ ਇੱਥੇ ਤੁਸੀਂ ਮੀਟਿੰਗ ਨੂੰ ਐਡਮਿਨ ਆਫਿਸ ਅਤੇ ਜਿਹੜਾ ਮੈਂ ਸਟੂਡੈਂਟ ਮੀਟਿੰਗ ਨੂੰ ਦਿਖਾਇਆ ਆ ਉੱਥੇ ਤੁਸੀਂ ਜਾ ਕੇ ਆਰਾਮ ਨਾਲ ਬਹਿ ਕੇ ਬੁੱਕ ਕਰਕੇ ਅਪੁਆਇੰਟਮੈਂਟ ਲੈ ਕੇ ਫਿਲਹਾਲ ਤਾਂ ਖਾਲੀ ਹੁੰਦਾ ਜਦੋਂ ਮਰਜ਼ੀ ਚਲ ਜਾਓ ਅਤੇ ਉੱਥੇ ਜਾ ਕੇ ਆਪਣਾ ਟੀਵੀ ਹੁੰਦਾ ਆਈ ਮੀਨ ਟੀਵੀ ਕਹਿੰਦਾ ਰਹਿੰਦਾ ਮੈਂ ਤੁਹਾਨੂੰ ਕੰਪਿਊਟਰ ਬਿਗ ਸਕਰੀਨ ਆ ਉਹਦੇ 'ਤੇ ਤੁਸੀਂ ਆਪਣਾ ਸਟੱਡੀ ਕਰ ਸਕਦੇ ਹਾਂ 11 ਵਜੇ ਨਾਲ ਬੈਠ ਕੇ ਜਿੱਦਾਂ ਉੱਪਰ ਮੂਵੀ ਦੇਖ ਰਹੇ ਸੀਗੇ ਅਤੇ ਇੱਥੇ ਆ ਕੇ ਤੁਸੀਂ ਪਾਣੀ ਭਰ ਸਕਦੇ ਹਾਂ ਅਤੇ ਥੈਂਕ ਯੂ ਸੋ ਮਚ ਫੋਰ ਵਾਚਿੰਗ ਦਿਸ ਵਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਿਊ ਵੀਡੀਓਜ਼ ਛੇਤੀ ਲੈ ਕੇ ਆਵਾਂਗੇ ਟਿਲ ਦੈਨ ਬਾਏ ਬਾਏ ਟੇਕ ਕੇਅਰ ਸਤਿ ਸ਼੍ਰੀ ਅਕਾਲ ਸੋ ਆਇਆ ਜੀ ਰਾਤ ਦਾ ਵਿਊ 9:30 ਵੱਜ ਚੁੱਕੇ ਆ ਅਤੇ ਟਾਈਮ ਟੂ ਗੋ ਹੋਮ
ਲੈਕਚਰ ਮੁੱਕ ਗਿਆ, ਚਲੀਏ ਘਰ ਨੂੰ ਤੇ ਬਸ ਖਤਮ ਦਿਨ, ਕੱਲ੍ਹ ਸਵੇਰੇ ਕੰਮ 'ਤੇ। ਸਤਿ ਸ਼੍ਰੀ ਅਕਾਲ ਜੀ।